ਗਲੀ ਚ ਜਾਣ ਤੋਂ ਰੋਕਦੀ ਹੋਈ ਏਤੀ ਸਭ ਕੁਝ ਆਪਣੀਆਂ ਅੱਖਾਂ ਦੇ ਸਾਹਮਣੇ ਦੇਖ ਰਹੀ ਸੀ, ਜਿੱਥੇ ਕੁਝ ਬਦਮਾਸ਼ ਇੱਕ ਘਰ ਤੇ ਹਮਲਾ ਕਰ ਰਹੇ ਸਨ। ਲੱਤਾਂ ਮਾਰ ਮਾਰ ਕੇ ਪਹਿਲਾਂ ਤਾਂ ਲੋਹੇ ਦਾ ਗੇਟ ਭੰਨਦੇ ਨੇ ਤੇ ਫਿਰ ਇੱਟਾਂ ਚੁੱਕ ਚੁੱਕ ਉਸ ਘਰ ਦੇ ਅੰਦਰ ਸੁੱਟਦੇ ਨੇ ਤੇ ਪਰਿਵਾਰ ਚੀਕਾਂ ਮਾਰਦਾ ਰਹਿੰਦਾ। ਤਸਵੀਰਾਂ ਨੇ ਮੋਹਾਲੀ ਦੀਆਂ, ਜਿੱਥੇ ਇੱਕ ਇਲਾਕੇ ਦੇ ਵਿੱਚ ਇਹਨਾਂ ਬਦਮਾਸ਼ਾਂ ਦੇ ਵੱਲੋਂ ਇੱਕ ਘਰ ਤੇ ਹਮਲਾ ਕੀਤਾ ਗਿਆ ਹੈ। ਨਯਾ ਗਾਓਂ ਦੇ ਵਿੱਚ ਵਾਰਡ ਨੰਬਰ 16 ਦੇ ਵਿੱਚ ਇਹਨਾਂ ਬਦਮਾਸ਼ਾਂ ਦੇ ਵੱਲੋਂ ਪਹਿਲਾਂ ਤਾਂ ਇਸ ਘਰ ਤੇ ਬਾਹਰ ਖੂਬ ਹੰਗਾਮਾ ਕੀਤਾ ਜਾਂਦਾ ਹੈ। ਲੋਹੇ ਦਾ ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਹਿਲੇ ਹੱਥਾਂ ਦੇ ਨਾਲ ਭੰਨਿਆ ਜਾਂਦਾ ਹੈ ਤੇ ਫਿਰ ਲੱਤਾਂ ਮਾਰ ਮਾਰ ਕੇ ਗੇਟ ਹੀ ਤੋੜ ਦਿੱਤਾ ਜਾਂਦਾ ਹੈ ਤੇ ਫਿਰ ਗਲੀ ਚ ਪਈਆਂ ਇੱਟਾਂ ਇਸ ਘਰ ਦੇ ਅੰਦਰ ਭਰਾਉਣੀਆਂ ਸ਼ੁਰੂ ਕਰ ਦਿੰਦੇ ਨੇ ਤੇ ਪਰਿਵਾਰ ਚੀਕਾਂ ਮਾਰਦਾ ਰਹਿ ਜਾਂਦਾ ਹੈ। ਸਾਹਮਣੇ ਹੀ ਗੁਆਂਢੀ ਜੋ ਸਨ ਉਹਨਾਂ ਦੇ ਵੱਲੋਂ ਇਹ ਵੀਡੀਓ ਬਣਾਈ ਜਾ ਰਹੀ ਸੀ। ਹਾਲਾਂਕਿ ਇਸ ਇਲਾਕੇ ਦੇ ਵਿੱਚ ਇਹ ਸਭ ਕੁਝ ਦੇਖ ਕੇ ਜੋ ਆਂਢ ਗੁਆਂਢ ਚ ਲੋਕ ਸਨ ਉਹ ਵੀ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਬਦਮਾਸ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕਰਨ ਲੱਗੇ। ਇਸੇ ਵਿਚਾਲੇ ਜੋ ਲੜਕੀ ਇੱਥੇ ਵੀਡੀਓ ਬਣਾ ਰਹੀ ਸੀ ਤਾਂ ਉਹਦੇ ਵੀ ਪਰਿਵਾਰਕ ਮੈਂਬਰ ਜਦੋਂ ਗਲੀ ਚ ਜਾਣ ਲੱਗੇ ਤਾਂ ਲੜਕੀ ਦੇ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ ਹੈ ਅਤੇ ਬਾਰ ਬਾਰ ਇਹੀ ਕਹਿੰਦੀ ਹੈ ਕਿ ਪਾਪਾ ਰੁਕ ਜਾਓ, ਪਾਪਾ ਰੁਕ ਜਾਓ, ਉਹ ਥੱਲੇ ਮਾਰ ਰਹੇ ਨੇ। ਦੱਸ ਦੇ ਕਿ ਮਾਮਲਾ ਇੱਕ ਗੈਰ ਕਾਨੂੰਨੀ ਇਮਾਰਤ ਬਣਾਉਣ ਦਾ ਆ ਜੋ ਇਸ ਇਲਾਕੇ ਦੇ ਵਿੱਚ ਬਣ ਰਹੀ ਸੀ। ਇਲਾਕਾ ਵਾਸੀਆਂ ਦੇ ਵੱਲੋਂ ਸ਼ਿਕਾਇਤ ਵੀ ਕੀਤੀ ਗਈ ਤੇ ਉਸ ਤੇ ਸਟੇ ਆਰਡਰ ਵੀ ਆ ਗਿਆ, ਪਰ ਫਿਰ ਵੀ ਇਸ ਗੱਲ ਨੂੰ ਲੈ ਕੇ ਬਹਿਸਬਾਜ਼ੀ ਚੱਲਦੀ ਰਹੀ ਤੇ ਇਸੇ ਵਿਚਾਲੇ ਹੀ ਇਹਨਾਂ ਬਦਮਾਸ਼ਾਂ ਦੇ ਵੱਲੋਂ ਹੁਣ ਇਸ ਪਰਿਵਾਰ ਤੇ ਇਸ ਘਰ ਤੇ ਪੱਥਰ ਵਰਾਏ ਗਏ ਨੇ। ਇੱਟਾਂ ਚੁੱਕ ਚੁੱਕ ਮਾਰੀਆਂ ਗਈਆਂ ਨੇ ਤੇ ਚੀਕ ਚਿਹਾੜਾ ਵੀ ਖੂਬ ਮਚਿਆ। ਇਹ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਇਹ ਸਾਫ਼ ਨਜ਼ਰ ਆਇਆ ਕਿ ਇਹਨਾਂ ਬਦਮਾਸ਼ਾਂ ਦੇ ਵੱਲੋਂ ਕਿਸ ਹੱਦ ਤੱਕ ਹੰਗਾਮਾ ਕੀਤਾ ਗਿਆ ਹੈ, ਹਮਲਾ ਕੀਤਾ ਗਿਆ ਹੈ। ਕਾਫ਼ੀ ਦੇਰ ਤੱਕ ਇੱਟਾਂ ਚੁੱਕ ਚੁੱਕ ਇਸ ਘਰ ਦੇ ਅੰਦਰ ਸੁੱਟਦੇ ਰਹੇ ਨੇ ਤੇ ਪਰਿਵਾਰ ਚੀਕਾਂ ਮਾਰਦਾ ਰਿਹਾ, ਮਦਦ ਮੰਗਦਾ ਰਿਹਾ ਹੈ। ਫਿਲਹਾਲ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਹੀ ਪੁਲਿਸ ਕਾਰਵਾਈ ਦੀ ਗੱਲ ਆਖ ਰਹੀ ਹੈ। ਆਪਣੇ ਪਿਓ ਨੂੰ ਗਲੀ ਚ ਜਾਣ ਤੋਂ ਰੋਕਦੀ ਹੋਈ ਏਤੀ ਸਭ ਕੁਝ ਆਪਣੀਆਂ ਅੱਖਾਂ ਦੇ ਸਾਹਮਣੇ ਦੇਖ ਰਹੀ ਸੀ, ਜਿੱਥੇ ਕੁਝ ਬਦਮਾਸ਼ ਇੱਕ ਘਰ ਤੇ ਹਮਲਾ ਕਰ ਰਹੇ ਸਨ। ਲੱਤਾਂ ਮਾਰ ਮਾਰ ਕੇ ਪਹਿਲਾਂ ਤਾਂ ਲੋਹੇ ਦਾ ਗੇਟ ਭੰਨਦੇ ਨੇ ਤੇ ਫਿਰ ਇੱਟਾਂ ਚੁੱਕ ਚੁੱਕ ਉਸ ਘਰ ਦੇ ਅੰਦਰ ਸੁੱਟਦੇ ਨੇ ਤੇ ਪਰਿਵਾਰ ਚੀਕਾਂ ਮਾਰਦਾ ਰਹਿੰਦਾ ਹੈ। ਤਸਵੀਰਾਂ ਨੇ ਮੋਹਾਲੀ ਦੀਆਂ, ਜਿੱਥੇ ਇੱਕ ਇਲਾਕੇ ਦੇ ਵਿੱਚ ਇਹਨਾਂ ਬਦਮਾਸ਼ਾਂ ਦੇ ਵੱਲੋਂ ਇੱਕ ਘਰ ਤੇ ਹਮਲਾ ਕੀਤਾ ਗਿਆ ਹੈ। ਨਯਾ ਗਾਓਂ ਦੇ ਵਿੱਚ ਵਾਰਡ ਨੰਬਰ 16 ਦੇ ਵਿੱਚ ਇਹਨਾਂ ਬਦਮਾਸ਼ਾਂ ਦੇ ਵੱਲੋਂ ਪਹਿਲਾਂ ਤਾਂ ਇਸ ਘਰ ਤੇ ਬਾਹਰ ਖੂਬ ਹੰਗਾਮਾ ਕੀਤਾ ਜਾਂਦਾ ਹੈ। ਲੋਹੇ ਦਾ ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਹਿਲੇ ਹੱਥਾਂ ਦੇ ਨਾਲ ਭੰਨਿਆ ਜਾਂਦਾ ਹੈ ਤੇ ਫਿਰ ਲੱਤਾਂ ਮਾਰ ਮਾਰ ਕੇ ਗੇਟ ਹੀ ਤੋੜ ਦਿੱਤਾ ਜਾਂਦਾ ਹੈ ਤੇ ਫਿਰ ਗਲੀ ਚ ਪਈਆਂ ਇੱਟਾਂ ਇਸ ਘਰ ਦੇ ਅੰਦਰ ਭਰਾਉਣੀਆਂ ਸ਼ੁਰੂ ਕਰ ਦਿੰਦੇ ਨੇ ਤੇ ਪਰਿਵਾਰ ਚੀਕਾਂ ਮਾਰਦਾ ਰਹਿ ਜਾਂਦਾ ਹੈ। ਸਾਹਮਣੇ ਹੀ ਗੁਆਂਢੀ ਜੋ ਸਨ ਉਹਨਾਂ ਦੇ ਵੱਲੋਂ ਇਹ ਵੀਡੀਓ ਬਣਾਈ ਜਾ ਰਹੀ ਸੀ। ਹਾਲਾਂਕਿ ਇਸ ਇਲਾਕੇ ਦੇ ਵਿੱਚ ਇਹ ਸਭ ਕੁਝ ਦੇਖ ਕੇ ਜੋ ਆਂਢ ਗੁਆਂਢ ਚ ਲੋਕ ਸਨ ਉਹ ਵੀ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਬਦਮਾਸ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕਰਨ ਲੱਗੇ। ਇਸੇ ਵਿਚਾਲੇ ਜੋ ਲੜਕੀ ਇੱਥੇ ਵੀਡੀਓ ਬਣਾ ਰਹੀ ਸੀ ਤਾਂ ਉਹਦੇ ਵੀ
ਪਰਿਵਾਰਕ ਮੈਂਬਰ ਜਦੋਂ ਗਲੀ 'ਚ ਜਾਣ ਲੱਗੇ ਤਾਂ ਲੜਕੀ ਦੇ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ ਹੈ ਅਤੇ ਬਾਰ ਬਾਰ ਇਹੀ ਕਹਿੰਦੀ ਹੈ ਕਿ ਪਾਪਾ ਰੁਕ ਜਾਓ, ਪਾਪਾ ਰੁਕ ਜਾਓ, ਉਹ ਥੱਲੇ ਮਾਰ ਰਹੇ ਨੇ। ਦੱਸ ਦਈਏ ਕਿ ਮਾਮਲਾ ਇੱਕ ਗੈਰ ਕਾਨੂੰਨੀ ਇਮਾਰਤ ਬਣਾਉਣ ਦਾ ਆ ਜੋ ਇਸ ਇਲਾਕੇ ਦੇ ਵਿੱਚ ਬਣ ਰਹੀ ਸੀ। ਇਲਾਕਾ ਵਾਸੀਆਂ ਦੇ ਵੱਲੋਂ ਸ਼ਿਕਾਇਤ ਵੀ ਕੀਤੀ ਗਈ ਤੇ ਉਸਤੇ ਸਟੇ ਆਰਡਰ ਵੀ ਆ ਗਿਆ, ਪਰ ਫਿਰ ਵੀ ਇਸ ਗੱਲ ਨੂੰ ਲੈ ਕੇ ਬਹਿਸਬਾਜ਼ੀ ਚੱਲਦੀ ਰਹੀ ਤੇ ਇਸੇ ਵਿਚਾਲੇ ਹੀ ਇਹਨਾਂ ਬਦਮਾਸ਼ਾਂ ਦੇ ਵੱਲੋਂ ਹੁਣ ਇਸ ਪਰਿਵਾਰ ਤੇ ਇਸ ਘਰ ਤੇ ਪੱਥਰ ਵਰਾਏ ਗਏ ਨੇ। ਇੱਟਾਂ ਚੁੱਕ ਚੁੱਕ ਮਾਰੀਆਂ ਗਈਆਂ ਨੇ ਤੇ ਚੀਕ ਚਿਹਾੜਾ ਵੀ ਖੂਬ ਮਚਿਆ। ਇਹ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਇਹ ਸਾਫ਼ ਨਜ਼ਰ ਆਇਆ ਕਿ ਇਹਨਾਂ ਬਦਮਾਸ਼ਾਂ ਦੇ ਵੱਲੋਂ ਕਿਸ ਹੱਦ ਤੱਕ ਹੰਗਾਮਾ ਕੀਤਾ ਗਿਆ ਹੈ, ਹਮਲਾ ਕੀਤਾ ਗਿਆ ਹੈ। ਕਾਫ਼ੀ ਦੇਰ ਤੱਕ ਇੱਟਾਂ ਚੁੱਕ ਚੁੱਕ ਇਸ ਘਰ ਦੇ ਅੰਦਰ ਸੁੱਟਦੇ ਰਹੇ ਨੇ ਤੇ ਪਰਿਵਾਰ ਚੀਕਾਂ ਮਾਰਦਾ ਰਿਹਾ, ਮਦਦ ਮੰਗਦਾ ਰਿਹਾ ਹੈ। ਫਿਲਹਾਲ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਹੀ ਪੁਲਿਸ ਕਾਰਵਾਈ ਦੀ ਗੱਲ ਆਖ ਰਹੀ ਹੈ।